समाज सेवा चैनल देख रहे दर्शकों का असी हार्दिक स्वागत करते हैं। तुसी देख रहे हो प्रोग्राम पिंड दी जात। इस प्रोग्राम में असी हर बार एक नवे पिंड की दास्तान लेके हाजिर होंगे। नवे पिंड की कहानी होंगी है, उत्थों के लोगों की जवानी होंगी है। लोग कहते हैं अपने पिंड के प्रति, लोग कहते हैं उत्थों दी गलियां नालियां ते सड़कां प्रति, पलां लोग की कहते हैं उत्थों के लीडरां के प्रति। इस प्रोग्राम में हर बार होंदा है कुछ नवा, कुछ देखने वाला अते कुछ सुन वाला। अज असी जिस पिंड की दास्तान लेके हाजिर हुए हैं, यह पिंड जिला अमृतसर के कस्बा नाथी कोही तो 4.5 किलोमीटर की दूरी पर स्थित है। इस पिंड का नाम है मैसमपुर कलां। तो तुसी देख रहे हो इस पिंड के विकास पक्षों बहुत पिछे रह चुके हैं। सरपंच सरदार रणजीत सिंह विकास करवाना चाहते हैं, पर पता चलिया कि किसी वेले विरोधी धिर वाले नहीं कर देंगे, किसी वेले ग्रांटा की घाट हो जाती है। साड़ी नित कोशिश रहती है कि असी पंजाब के पिंडां दे हालातों तुहाडे नाल सांझा करिए। यह प्रोग्राम पिंड दी चाह तुहाडा अपना प्रोग्राम है, पर कई बार की होंदा है कि कई लीडर तो गुस्से भी हो जाते हैं। वो कहते हैं कि तुसी साडे हल्के विचले पिंड अते उहनां दे माड़े हालत दिखा के साडी बेइज्जती कर रहे हो, पर नहीं असी उहनां लीडरां नूं बेनती करना चाहते हाँ कि असी किसी की बेइज्जती नहीं करते। असी तो चाहते हाँ कि साडे पंजाब की इज्जत बने, साडे पंजाब दे लोकां दी इज्जत वधे। किते सानू बाहरों आए लोग ये ना कहन कि किहड़े पंजाब दीआं फड़ा मार दिओ, ये कसूर सारा सिस्टम का है। सानू अपने सिस्टम दे विच बदलाव लियाउणा पवेगा, जेकर ये बदलाव नहीं आउंदा तां आउण वाली पीढ़ी सानू कोसेगी जरूर। इस कारण ही साडी नौजवान पीढ़ी बार बार जाण लई उत्साहित रहिंदी है। फिर की करूगा तुहाडा पंजाब ते की करूगी तुहाडी पंजाब पाणी दी इह धरती ते की करनगे फोके नारे। इस पिंड विच एक ठेका है ते एक हाता है, जिस नाल लागे वसदे घरां दे लोक बहुत तंग ने। यह दोहें चीज़ां पिंड तों बाहर होणी चाहीदियां ने। इस संबंधी की कहिंदे हन पिंड दे लोक, आओ तुहानूं सुणाउंदे आं। हाँ जी सरपंच साहब, किहड़े किहड़े अज तक तुसीं विकास पिंड दे विच करवाए जी? असीं आपे अपने पिंड दे विकास पहलो जी पंचायती पैली दे विच 2 बोर करवा के 2 उत्थे कोठे कमरे पाए जी। उस तो बाद दे विच असीं कुरियां दे एक महेंद्र सिंह सानोह तारा सिंह दे डेरे नूं इट लाई 24,000 जी। उस तो बाद सुखजीत सिंह मैंबर दे कुरे नूं इट लाई 20,000 जी। उदों भगवंत सिंह सानोह नाजर सिंह दे कुरे नूं इट लाई 14,500 जी। उदा प्रीतम सिंह सन ऑफ तारा सिंह दे नाम सिंह दे डेरे नूं इट लाई असीं 13,500 जी। उस तो मेजर सिंह सन ऑफ तारा सिंह दे डेरे नूं इट लाई असीं 12,500। पिंड दी जिहड़ी आ फिरनी आ जिहड़ी आ पवाई आ इहदे उत्ते 55,000 जी। उस तो 10-15,000 इट जिहड़ी आ हौदियां जिहड़ियां बण रहीआं जी। पिंड दे विच रिसीवर दोवां साइडां ते पाया, रिसीवर पाया दोवां साइडां नूं जी, जिहदे तकरीबन 5,00,000 रुपये दा जिहड़ा खर्चा आ गया जी। उस तो बाद कुर्सियां असीं जिथे भी बच्चे स्कूल जाते हैं सवेरे खड़े रहिंदे असीं उत्थे, असीं कुर्सियां लवाइयां वा भी जिहड़े बच्चे जाते हैं बस्ते जिहड़े आ भारे आ, उहनां कोल लै के खलोता नहीं जांदा जी। सारे पिंड दे चार चफेरे जिथे भी राह पैंदे आ उत्थे असीं कुर्सियां लवाईआं जी। हुण साडा पिंड दे छप्पड़ दा जिहड़ा काम आ उह असीं डूंघे करवा रहे हां जी। चालू आ? हाँ जी, काम चालू आ जी, काम चल रहा, JCB लगी आ जी। हाँ जी, पिंड की फिरनी भी बनवाई तुसीं? पिंड की फिरनी हाँ जी बनवाई जी जी। जे सरकारी सहूलतां की गल करिए तो कि पिंड डिस्पेंसरी हैगी है जी? हाँ जी डिस्पेंसरी है जी, बिल्कुल चालू वधिया हालत आ। हाँ जी हाँ जी। सरकारी स्कूल? सरकारी स्कूल का साढ़े का माड़ा हाल आ जी, एक तो उत्थे बिल्डिंग भी कमरे भी थोड़े आते, एक प्लस टू तक स्कूल होना चाहिए वा, मिडल स्कूल आ जी जी। तो भी अं MLA साहब को मांग की वो तो अंदर करवावे जी। एक साढ़े पिंड तो मैसमपुर कलां तो जातेपोर्ट डेयरी रस्ता जाता जो तकरीबन 3 किलोमीटर का जी, वो भी MLA साहब ने ही सिफारिश की है बन वास्ते, उन्हें भी सू यकीन दवाया कि मैं अपनी जिन्ना चिर मैं हैगा मैं बनवा के जाऊँगा जी। कोई लाइब्रेरी है तुहाडे पिंड दे विच? नहीं जी नहीं जी। बाबा जी इस टाइम कांग्रेस की सरकार आ, तो कांग्रेस की सरकार तो खुश हो तुसी? हाँ जी, कांग्रेस की सरकार तो इस तरह वा जी, जे तो विकास का काम हर एक कोई ना कोई यह होंगे कि सरकार जी कांग्रेस की हो, उस तो यह उम्मीद की जा सकती जी फिलहाल सरकार आ, कि जिस तरह साढ़े इलाके के MLA साहब ने काफ़ी काम जिहड़ा वा वधिया तरीके नाल कराया जी, ते सानू इस तों अग्गे भी आस आ कि साडी उह सुणदे आ ते हुण वी काम जिहड़ा वा उह साडा जिहड़ा वा उह पहली दी तरां ही पहल रख के करवाउणगे। ते उहनां ने जो असीं डिमांड रखदे आ उहनां नूं असीं अपनी प्रॉब्लम दस दिंदे आ, ते उहनां ने सानू आश्वासन ही दित्ता वा कि असीं तुहाडे काम जिहड़े आ उह पहल दे आधार ते करावांगे जी।
ਤੇ ਕਿਹੜੇ ਕਿਹੜੇ ਪਿੰਡ 'ਚ ਵਿਕਾਸ ਚੱਲ ਰਹੇ ਨੇ ਇਸ ਟਾਈਮ? ਸਾਡੇ ਪਿੰਡ ਦੇ ਵਿੱਚ ਤਾਂ ਵਿਕਾਸ ਜਿਹੜਾ ਵਾ ਜਦੋਂ ਦੀ ਸਾਡੀ ਇਹ ਪੰਚਾਇਤ ਬਣੀ ਆ ਨਵੀਂ ਪੰਚਾਇਤ, ਪਹਿਲੀ ਵੀ ਜਿਹੜੀ ਪੰਚਾਇਤ ਸੀ ਉਹਨਾਂ ਨੇ ਵੀ ਕੰਮ ਕਾਫੀ ਸ਼ਲਾਘਾਯੋਗ ਕੀਤਾ ਜੀ। ਉਸ ਤੋਂ ਪਹਿਲਾਂ 15 ਸਾਲ ਜਿਹੜਾ ਚੱਲਿਆ ਸੀਗਾ ਸੀਜ਼ਨ, ਉਹਦੇ ਵਿੱਚ ਕੋਈ ਕੰਮ ਨਹੀਂ ਸੀ ਵਿਕਾਸ ਦਾ ਹੋਇਆ ਜੀ। ਸਾਡੇ ਜਿਹੜੇ ਪਹਿਲਾਂ ਅਕਾਲੀ ਸਰਕਾਰ ਵੇਲੇ ਸਾਡੇ ਸੀਗੇ ਸਰਪੰਚ ਸਾਹਿਬ, ਉਹਨਾਂ ਨੇ ਵੀ ਬਹੁਤ ਵਧੀਆ ਯੋਗਦਾਨ ਪਾ ਕੇ ਕੰਮ ਕੀਤਾ, ਅਤੇ ਜਿਹੜੀ 1.5-2 ਸਾਲ ਤੋਂ ਨਵੀਂ ਕਾਂਗਰਸ ਦੇ ਸਾਡੇ ਸਰਪੰਚ ਸਾਹਿਬ ਰਾਣਾ ਜੀ ਨੇ, ਰਣਜੀਤ ਸਿੰਘ ਜੀ, ਅਤੇ ਸਮੂਹ ਪੰਚਾਇਤ ਮੈਂਬਰਾਂ ਸਾਹਿਬਾਨ ਹੋਰ ਜਿਹੜੇ ਪਤਵੰਤੇ ਨੇ, ਉਹਨਾਂ ਨੇ ਦਿਨ ਰਾਤ ਇੱਕ ਕਰਕੇ ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੇ ਨੇ। ਅਤੇ ਉਹ ਮਤਲਬ ਕਿ ਜੋ ਦਿਸ਼ਾ ਨਿਰਦੇਸ਼ ਨੇ ਆਪਣੇ ਪੰਜਾਬ ਗੌਰਮੈਂਟ ਦੇ MLA ਸਾਹਿਬ ਦੇ, ਉਹਨਾਂ ਦੇ ਆਧਾਰ 'ਤੇ ਕੰਮ ਕਰ ਰਹੇ ਨੇ। ਜਿਵੇਂ ਕਿ ਸਰਪੰਚ ਸਾਹਿਬ ਜੀ ਹੋਣਾ ਨੇ ਦੱਸਿਆ ਹੈ ਕਿ ਪਿੰਡ ਦਾ ਵਿਕਾਸ, ਜਿਵੇਂ ਤੁਸੀਂ ਪੁੱਛਿਆ ਕਿ ਕਿਹੜੇ ਕਿਹੜੇ ਕੰਮ ਹੋਏ ਨੇ, ਇਹਨਾਂ ਨੇ ਫਿਲਹਾਲ ਤੁਹਾਨੂੰ ਵਿਸਥਾਰ ਸਾਹਿਬ ਦੱਸ ਹੀ ਦਿੱਤਾ ਹੈ ਕਿ ਬੰਬੀਆਂ ਦੇ ਜੋ ਆਪਾਂ 2 ਕਮਰੇ ਪਾਏ ਹਨ, 2 ਬੋਰ ਕਰਵਾਏ ਹਨ, ਉਸ ਤੋਂ ਉਪਰੰਤ ਪੰਚਾਇਤੀ ਜਿਹੜੇ ਪੰਚਾਇਤੀ ਰਸਤੇ ਹਨ, 2-3 ਕੁਰਿਆਂ ਨੂੰ ਰਸਤੇ ਜਾਂਦੇ ਉਹ ਕਰਵਾਏ ਹਨ ਠੀਕ, ਫਿਰ ਪਿੰਡ ਦੀ ਫਿਰਨੀ ਬਣਾਈ ਹੈ, ਉਸ ਤੋਂ ਉਪਰੰਤ ਸਿਵਰੇਜ ਪਵਾਇਆ ਹੈ, ਅਤੇ ਬਾਕੀ ਵੀ ਜੋ ਛੱਪੜਾਂ ਦਾ ਕੰਮ ਹੈ ਉਹ ਲਗਾਤਾਰ ਚੱਲ ਰਿਹਾ ਹੈ ਜੀ। ਬਾਬਾ ਜੀ, ਜਿਵੇਂ ਸ਼ਰਾਬ, ਨਸ਼ੀਲੀ ਸ਼ਰਾਬ ਦੇ ਨਾਲ ਪਿੰਡ ਮੁਸ਼ਲ ਦੇ ਵਿੱਚ ਕਾਫੀ ਮੌਤਾਂ ਹੋਈਆਂ, ਤੁਹਾਡੇ ਪਿੰਡ 'ਚ ਵੀ ਕੋਈ ਇੱਦਾਂ ਦਾ? ਨਹੀਂ ਜੀ, ਹਜੇ ਤੱਕ ਤਾਂ ਮਾਲਕ ਦੀ ਬਖਸ਼ਿਸ਼ ਰਹੀ ਹੈ, ਸਾਡੇ ਪਿੰਡ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਾਪਰੀ ਜੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਆਸ ਕਰਦੇ ਹਾਂ ਵੀ ਸਾਡੇ ਨਗਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਨਸ਼ੀਲੀ ਸ਼ਰਾਬ ਨਹੀਂ ਵੇਚਦਾ ਜੀ, ਨਾ ਵੇਚਣ ਦੇਵਾਂਗੇ ਅਸੀਂ। ਅਸੀਂ ਤਾਂ ਇੱਥੋਂ ਤੱਕ ਵੀ ਡਿਮਾਂਡ ਕਰਦੇ ਹਾਂ ਵੀ ਸਾਡੇ ਨਗਰ ਦੇ ਵਿੱਚ ਜਿਹੜਾ ਸਕੂਲ ਦੇ ਕੋਲ, ਸਰਕਾਰੀ ਸਕੂਲ ਦੇ ਕੋਲ ਠੇਕਾ ਖੁੱਲ੍ਹਿਆ ਹੈ ਉਹ ਵੀ ਚੁਕਾਇਆ ਜਾਵੇ, ਸਾਨੂੰ ਉਹ ਵੀ ਸੁਵਿਧਾ ਨਹੀਂ ਹੈ ਜੀ। ਕਿਉਂਕਿ ਸਾਡੇ ਨਗਰ ਦੇ ਵਿੱਚ ਇੱਕ ਬਹੁਤ ਹੀ ਇਤਿਹਾਸਿਕ ਜਗ੍ਹਾ ਹੈ ਜੀ, ਸਾਡੇ ਗੁਰਦੁਆਰੇ ਸਾਹਿਬ ਦੇ ਗ੍ਰੰਥੀ ਜੀ ਰਹੇ ਨੇ, ਉਹ ਬਹੁਤ ਜ਼ਿਆਦਾ ਬੰਦਗੀ ਕਰਦੇ ਰਹੇ ਨੇ, ਉਹਨਾਂ ਦੀ ਜਗ੍ਹਾ ਗੁਰਦੁਆਰਾ ਸੰਤਸਰ ਸਾਹਿਬ। ਸਾਡਾ ਸਾਰਾ ਹੀ ਨਗਰ ਉਸ ਗੁਰਦੁਆਰੇ ਸਾਹਿਬ ਨੂੰ ਨਤਮਸਤਕ ਹੁੰਦਾ ਹੈ, ਅਤੇ ਸਾਰੇ ਹੀ ਬੜੀ ਸਫਾਈ ਕਰਵਾਈ ਆ, ਬਾਕੀ ਪਿੰਡ ਦੇ ਵਿੱਚ ਫਿਰਨੀਆਂ ਵੀ ਉਹ ਵੀ ਸਾਫ਼ ਕਰਵਾਈਆਂ ਵਾ। ਹੁਣ ਇਹਨਾਂ ਦੇ ਪੈਸੇ ਜਿਹੜੇ ਪੈ ਜਾਂਦੇ ਆ, ਅਤੇ ਫਿਰ ਵਰਕੋਡ ਇੱਕ ਛੱਪੜ ਦਾ ਤਿਆਰ ਕੀਤਾ ਵਾ, ਹੁਣ ਇਹਨੂੰ 1-2 ਦਿਨ ਤੱਕ ਫਿਰ। ਹਾਂਜੀ ਬਾਬਾ ਜੀ, ਇੱਕ ਆ ਤੁਸੀਂ ਸੜਕ ਦੀ ਗੱਲ ਕਰ ਰਹੇ ਆ, ਇਹਦਾ ਕੀ ਮਸਲਾ ਹੈ ਸੜਕ ਦਾ? ਇਹਦਾ ਇਸ ਤਰ੍ਹਾਂ ਜੀ, ਇਹ ਜਦੋਂ ਦੀ ਸਾਡੇ ਭਾਰਤ ਪਾਕਿਸਤਾਨ ਦੀ ਵੰਡ ਹੋਈ ਹੈ ਜੀ, ਇਹ ਸੜਕ ਆਰਮੀ ਦੀ ਹੈ ਜੀ, ਮੈਸਮਪੁਰ ਤੋਂ ਲੈ ਕੇ ਡੇਰੀਵਾਲ ਨੂੰ ਜੋੜਦੀ ਹੈ ਇਹ ਸੜਕ। ਅੱਜ ਤੱਕ ਬੜੀਆਂ ਹੀ ਸਰਕਾਰਾਂ ਆਈਆਂ ਨੇ, ਲਾਰਿਆਂ ਤੋਂ ਬਿਨਾਂ ਸਾਨੂੰ ਕੁਛ ਨਹੀਂ ਮਿਲਿਆ, ਇਹ ਸੜਕ ਅੱਜ ਤੱਕ ਨਹੀਂ ਬਣ ਸਕੀ ਜੀ। ਇਸ ਸੜਕ ਦੇ ਉੱਤੇ ਤਕਰੀਬਨ 10-15 ਡੇਰੇ ਨੇ, ਜਿਹੜੇ ਪਰਿਵਾਰ ਉੱਥੇ ਰਹਿ ਰਹੇ ਨੇ ਉਹ 2 ਕਿਲੋਮੀਟਰ ਹਟਵੇਂ ਨੇ ਪਿੰਡ ਤੋਂ, ਉਹਨਾਂ ਨੂੰ ਇੰਨੀ ਮੁਸ਼ਕਲ ਆ ਰਹੀ ਹੈ ਕਿ ਬਾਰਿਸ਼ ਦੇ ਟਾਈਮ 'ਤੇ ਉਹ ਸਾਈਕਲ ਵੀ ਬੱਚੇ ਚੁੱਕ ਕੇ ਸਕੂਲ ਜਾਣ ਵਾਸਤੇ ਮੁੰਡਿਆਂ 'ਤੇ ਲਿਆਉਂਦੇ ਨੇ ਜੀ। ਸੋ ਸਾਡੀ ਪੰਜਾਬ ਸਰਕਾਰ ਕੋਲੋਂ, MLA ਸਾਹਿਬ ਕੋਲੋਂ ਮੰਗ ਹੈ ਕਿ ਜਲਦੀ ਤੋਂ ਜਲਦੀ ਇਸ ਸੜਕ ਨੂੰ ਪੱਕਿਆਂ ਕੀਤਾ ਜਾਵੇ। MLA ਸਾਹਿਬ ਨੂੰ ਤੁਸੀਂ ਇਹ ਸੜਕ ਬਾਰੇ ਕੀਤੀ ਅਪੀਲ? ਹਾਂਜੀ, ਬਹੁਤ ਵਾਰੀ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਰੇ MLA ਨੂੰ ਵਾਰੀ ਵਾਰੀ ਬੇਨਤੀ ਕਰ ਰਹੇ ਹਾਂ, ਡੈਨੀ ਸਾਹਿਬ ਨੂੰ ਵੀ, ਸਰਪੰਚ ਸਾਹਿਬ ਹੋਣਾ ਨੇ, ਪੰਚਾਇਤ ਨੇ ਲਿਖ ਕੇ ਦਿੱਤਾ ਹੋਇਆ, ਪਰ ਅੱਜ ਤੱਕ ਕੋਈ ਕਾਰਵਾਈ ਨਹੀਂ ਲਾਰਿਆਂ ਤੋਂ ਬਿਨਾਂ ਹੋ ਸਕੀ। ਤੁਹਾਡੇ ਪਿੰਡ ਦੇ ਵਿੱਚ ਇੱਕ ਬੱਸ ਅੱਡਾ ਬਹੁਤ ਵਧੀਆ ਬਣਾਇਆ ਗਿਆ, ਕਿਹਦੇ ਵੱਲੋਂ ਬਣਾਇਆ ਗਿਆ? ਇਹ ਜੀ, ਸਾਰੇ ਨਗਰ ਵੱਲੋਂ ਉਗਰਾਹੀ ਕਰਕੇ ਜੀ, ਅਤੇ ਕੁਛ NRI ਵੀਰਾਂ ਨੇ ਸਹਿਯੋਗ ਨਾਲ ਇਹ ਬੱਸ ਅੱਡਾ ਤਿਆਰ ਕੀਤਾ ਗਿਆ ਜੀ। ਅਤੇ ਕੋਈ ਸਰਕਾਰ ਵੱਲੋਂ ਬਣਾਉਣ ਵਾਸਤੇ ਕੋਈ ਗ੍ਰਾਂਟ ਨਹੀਂ? ਸਰਕਾਰ ਵੱਲੋਂ ਕੋਈ ਗ੍ਰਾਂਟ ਨਹੀਂ ਜੀ ਸਾਨੂੰ ਮਿਲੀ। ਬਹਿਣ ਖਲੋਣ ਵਾਸਤੇ ਜਿਵੇਂ ਸੈਦਪੁਰ, ਸਿੰਘਪੁਰਾ, ਜਸਪਾਲ ਨਗਰ, ਉੱਥੋਂ ਦੀ ਸੰਗਤ ਇੱਥੇ ਆਉਂਦੀ ਸੀ ਬੱਸੇ ਚੜ੍ਹਨ ਵਾਸਤੇ, ਜਿਨ੍ਹਾਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ ਗਰਮੀਆਂ 'ਚ ਵੀ ਔਰ ਸਰਦੀਆਂ 'ਚ ਵੀ ਜੀ। ਫਿਰ ਨਗਰ ਨੇ ਆਪ ਉਪਰਾਲਾ ਕਰਕੇ ਸਾਰੇ ਪਿੰਡ ਦੇ ਵਿੱਚ ਉਗਰਾਹੀ ਕਰਕੇ ਕੁਛ ਬਾਹਰ ਵਾਲੇ ਵੀਰਾਂ ਨੇ ਪੈਸੇ ਭੇਜਣੇ, ਅਤੇ ਫਿਰ ਅਸੀਂ ਇਹ ਬਿਲਡਿੰਗ ਤਿਆਰ ਕੀਤੀ। ਕੋਈ ਸਾਡੇ ਸਕੂਲ ਦਾ ਹਾਲ ਵੇਖੋ ਕੀ ਹੈ ਇੱਥੇ, ਨਾ ਇੱਥੇ ਕੋਈ ਗੇਟ ਵਾ, ਨਾ ਇੱਥੇ ਟੀਚਰ ਵਾ, ਨਾ ਇੱਥੇ ਗਰਾਊਂਡ ਵਾ ਜੀ, ਤੇ ਕੀ ਅਸੀਂ ਕਰਾਂਗੇ, ਕੀ ਬੱਚੇ ਸਾਡੇ ਕਰਨਗੇ ਸਾਨੂੰ ਦੱਸੋ ਮੈਨੂੰ। ਦੋਨਾਂ ਸਕੂਲਾਂ ਦੇ ਵਿੱਚ ਟੀਚਰ ਨਹੀਂ? ਨਹੀਂ, ਤੇ ਟੀਚਰ ਹੈਗੇ ਨਹੀਂ ਪੂਰੇ, ਨਹੀਂ ਟੀਚਰ, 2 ਟੀਚਰ ਇਹਨਾਂ ਦੇ ਪ੍ਰਾਇਮਰੀ ਵਾਲਿਆਂ ਦੇ, 3 ਟੀਚਰ ਇਹਨਾਂ ਦੇ ਮਿਡਲ ਵਾਲਿਆਂ ਦੇ ਜੀ, ਤੇ ਕਮਰੇ ਇਹਨਾਂ ਦੇ ਇੱਥੇ ਨਹੀਂ ਗੇ ਪੂਰੇ। ਸਰਕਾਰ ਤੋਂ ਬੇਨਤੀ ਸਾਡੀ ਇਹੋ ਹੀ ਆ ਵੀ ਸਾਨੂੰ ਟੀਚਰ ਚਾਹੀਦੇ ਆ, ਸਾਨੂੰ ਗਰਾਂਟ ਚਾਹੀਦੀ ਆ, ਸਾਡਾ ਸਕੂਲ ਜਿਹੜਾ 10ਵੀਂ ਤੀਕਰ ਹੋਣਾ ਚਾਹੀਦਾ ਵਾ ਜੀ, ਤੇ ਕੰਧਾਂ ਲੋਕੀ ਦੇੜ ਕੇ ਲੈ ਕੇ, ਗੇਟ ਲੋਕਾਂ ਨੇ ਵੇਚ ਲਏ ਆ, ਡੰਗਰ ਵਧੇ, ਲੋਕਾਂ ਨੇ ਡੰਗਰ ਵਧੇ, ਸਕੂਲ ਡੰਗਰ ਵੇਖੋ ਕੀ ਤੁਹਾਡੇ ਸਾਹਮਣੇ ਬਣਿਆ। ਇਹ ਪਹਿਲਾਂ ਇਹ ਕਰਮ ਮੈਂਬਰ ਬਣਿਆ ਉਦੋਂ ਬਣਵਾਇਆ ਸੀ, ਮੁੜ ਕੇ ਕਿਸੇ ਨੇ ਤਾਂ ਵੇਖਿਆ ਨਹੀਂਗਾ ਜੀ। ਆ ਹੁਣ ਸਾਡਾ ਸਰਪੰਚ ਬਣਿਆ ਭਰਾ ਮੇਰਾ, ਤੇ ਹੁਣ ਸਹਿ ਤੇ ਅਸੀਂ ਗ੍ਰਾਂਟ ਦੀ ਮੰਗ ਕਰਦੇ ਹਾਂ ਵੀ ਜਿੰਨੀ ਗ੍ਰਾਂਟ ਸਾਨੂੰ ਮਿਲੇ ਤੋਂ ਵੱਧ ਅਸੀਂ ਸਕੂਲ ਦੇ 4 ਸਫੇਰੇ ਲਵਾਈਏ, ਤੇ ਸਕੂਲ ਵੱਡਾ ਹੋਏ, ਗਰਾਊਂਡ ਵੀ ਵੱਡੀ ਹੋਏ ਜੀ। ਸਾਡੇ ਸਕੂਲ ਪਿੰਡ ਦੀਆਂ ਬੱਚੀਆਂ ਇੱਥੋਂ 3 ਕਿਲੋਮੀਟਰ ਹਟਵਾਂ ਜਲਾਲ ਉਸਮਾਨ ਸਕੂਲ ਹੈ, ਉੱਥੇ ਲੜਕੀਆਂ ਜਾਂਦੀਆਂ ਨੇ, ਜਦੋਂ ਸਾਨੂੰ ਬਹੁਤ ਜ਼ਿਆਦਾ ਨਿਗਰਾਨੀ ਦੇ ਵਿੱਚ ਬੱਚੀਆਂ ਉੱਥੇ ਪੜ੍ਹਨ ਵਾਸਤੇ ਭੇਜਣਾ ਪੈਂਦਾ, ਕਿਉਂਕਿ ਸਾਡੇ ਨਗਰ ਦੇ ਵਿੱਚ ਮਜ਼ਬੀ ਸਿੰਘਾਂ ਦੇ ਘਰ ਨੇ ਜਿਹੜੇ ਵਿਚਾਰੇ ਗਰੀਬ ਨੇ, ਉਹ ਪ੍ਰਾਈਵੇਟ ਸਕੂਲ ਦੇ ਵਿੱਚ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾ ਸਕਦੇ ਜੀ। ਅਤੇ ਜੇ ਸਰਕਾਰੀ ਸਕੂਲ 'ਚ ਬੱਚੀਆਂ ਪੜ੍ਹਨ ਜਾਂਦੀਆਂ ਨੇ 10ਵੀਂ ਤੱਕ, ਅਤੇ ਉਹ ਇੱਥੋਂ 3 ਕਿਲੋਮੀਟਰ ਹਟਵਾਂ ਜਲਾਲ ਉਸਮਾਨ ਜਾਣਾ ਪੈਂਦਾ। ਸੋ ਸਾਡੀ ਸਰਕਾਰ ਕੋਲੋਂ, MLA ਸਾਹਿਬ ਕੋਲੋਂ ਮੰਗ ਹੈ ਕਿ ਸਾਡੇ ਸਕੂਲ ਨੂੰ 10ਵੀਂ ਤੱਕ ਕੀਤਾ ਜਾਵੇ, ਅਤੇ ਇਹਦਾ ਵਲਗਣ ਕਰਵਾਇਆ ਜਾਵੇ।
तो पंचायत वालों कोई तुम इन्हों सूचित किया भी इतने ठेका नहीं होना चाहिए? अज तो तकरीबन 5 साल पहला साड़ी पंचायत ने सूचित किया कि साढ़े सरकारी स्कूल तो जो ठेका पहली गल तो नगर के उंज ही चुकाया जाए जी। अगर जे नहीं चुकना कोई सरकार वालों इस तरह की हदायत है ने पर फिर भी स्कूल तो हटवा किया जाए जी। पर साड़ी इस गल से कोई कार्रवाई नहीं हुई। ये कितने मांग की थी? MLA साहब को मांग की थी। MLA साहब को? हाँ जी। ਅਸੀਂ ਭਾਅ ਜੀ ਅੰਮ੍ਰਿਤਧਾਰੀ ਬੰਦੇ ਆ, ਸਾਡੇ ਲਾਗੇ ਹਾਤਾ ਖੁੱਲਿਆ ਵਾ, ਹਾਤਾ ਖੁੱਲਿਆ ਸਾਡੇ ਲਾਗੇ, ਤੇ ਬਹੁਤ ਮੋਟਰਸਾਈਕਲ ਲੱਗਦੇ ਆ ਤੇ ਨਾ ਹੀ ਬਾਹਰ ਨਿਕਲ ਸਕਦੇ ਤੇ ਨਾ ਹੀ ਕਿਤੇ ਜਾ ਸਕਦੇ ਆ। ਹਾਂਜੀ, ਇਹ ਮੁਰਗੇ ਵੱਢਦੇ ਸਾਡੇ ਲਾਗੇ, ਇਹ ਇੱਥੇ ਬੰਦੇ ਇੱਥੇ ਇਕੱਠੇ ਹੋ ਕੇ ਬੈਠੇ ਰਹਿੰਦੇ ਆ। ਅਸੀਂ ਕਿਹਾ ਇਹ ਪਾਸੇ ਨਹੀਂ ਰਹਿਣ ਜੋਗੇ। ਅਸੀਂ ਸਰਪੰਚ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇੱਥੋਂ ਚੁਕਾਈ ਜਾਵੇ, ਦੁਕਾਨ ਚੁਕਾਈ ਜਾਵੇ, ਇਹ ਸਾਡੀ ਬੇਨਤੀ ਹੈ। ਠੇਕਾ ਵੀ ਨਾਲ ਭਾਅ ਜੀ ਸਾਡਾ ਠੇਕਾ ਵੀ ਸਾਡਾ ਨਾਲ ਹੀ ਚੁੱਕਿਆ ਜਾਵੇ, ਇਹ ਜਿੱਥੇ ਮਰਜ਼ੀ ਖੜੋ ਸਾਨੂੰ ਕੋਈ ਮਤਲਬ ਨਹੀਂ ਹੈਗਾ। ਤੁਹਾਨੂੰ ਪਰੇਸ਼ਾਨੀ ਆਉਂਦੀ ਇਹਦੇ ਨਾਲ? ਸਾਨੂੰ ਬੜੇ ਪਰੇਸ਼ਾਨੀ ਜੀ, ਅਸੀਂ ਤਾਂ ਰਹਿ ਨਹੀਂ ਸਕਦੇ, ਅਸੀਂ ਘਰ ਚੁੱਕ ਕੇ ਜਾ ਹੀ ਨਹੀਂ ਸਕਦੇ। ਜਿੰਨੇ ਸਾਡੇ ਮੋਟਰਸਾਈਕਲ ਆ ਮੁਰਗੇ ਵਾਲਾ ਸਾਡੇ ਕਮਰੇ ਦੇ ਨਾਲ ਲਾਇਆ ਹੁੰਦਾ ਉਹਨਾਂ ਜੀ, ਅਸੀਂ ਬੜੀ ਮਿਹਨਤ ਤਰਲਾ ਕੀਤਾ ਉਹਨਾਂ ਦਾ ਤੇ ਸਾਡੇ ਲਾਗੋ ਵੀ ਭਾਵੇਂ ਅੱਜ ਹੀ ਚੁਕਾ ਦਿਓ। ਇਹ ਸਾਡੇ ਨਗਰ ਮਹਿਸਮਪੁਰ ਕਲਾਂ ਦਾ ਪੰਚਾਇਤ ਘਰ ਹੈ ਜੀ। ਅੱਜ ਤੋਂ ਕੋਈ ਤਕਰੀਬਨ 35 ਸਾਲ ਪਹਿਲਾਂ ਇਹ ਬਣਾਇਆ ਗਿਆ ਸੀ ਅਤੇ ਇਹਦਾ ਵਲਗਣ ਵੀ ਹੋਇਆ ਸੀ, ਪਰ ਹੁਣ ਇਹਦੇ ਜਿਹੜੇ ਹਾਲਾਤ ਨੇ ਵਲਗਣ ਵੀ ਲੋਕ ਇੱਟਾਂ ਘਰੋਂ ਘਰੀ ਲੈ ਗਏ ਨੇ, ਗੇਟ ਵੀ ਤੋੜ ਕੇ ਲੈ ਗਏ ਨੇ, ਅਤੇ ਤੁਸੀਂ ਵੇਖ ਸਕਦੇ ਹੋ ਇਸ ਬੰਨੇ ਸੱਜੇ ਪਾਸੇ ਵੇਖੋ ਪਸ਼ੂ ਵੱਜੇ ਹੋਏ ਨੇ। ਇੱਥੇ ਤਕਰੀਬਨ 35-40 ਬੱਚੇ ਜਿਹੜੇ ਆਂਗਨਵਾੜੀ ਵਰਕਰ ਪੜ੍ਹਾ ਰਹੇ ਨੇ, ਅਤੇ ਜਿਹੜੀ ਲੈਂਟਰ ਦੀ ਪੁਜੀਸ਼ਨ ਹੈ ਇਸ ਪੰਚਾਇਤ ਘਰ ਦੇ ਲੈਂਟਰ ਦੀ ਪੁਜੀਸ਼ਨ ਉਹ ਵੀ ਖਸਤਾ ਹੈ, ਉਹ ਡਿੱਗਣ ਵਾਲੀ ਹੋਈ ਹੈ। ਸੋ ਸਾਡੀ ਸਰਕਾਰ ਕੋਲੋਂ ਪੁਰਜ਼ੋਰ ਮੰਗ ਹੈ ਕਿ ਇਸ ਪੰਚਾਇਤ ਘਰ ਦੀ ਇੱਕ ਤਾਂ ਚਾਰਦੀਵਾਰੀ ਕੀਤੀ ਜਾਵੇ ਅਤੇ ਦੂਸਰਾ ਬਿਲਡਿੰਗ ਵਾਸਤੇ ਕੋਈ ਟੈਂਡਰ ਲਵਾਇਆ ਜਾਵੇ ਜਾਂ ਪੰਚਾਇਤ ਨੂੰ ਕਿਹਾ ਜਾਵੇ ਅਤੇ ਪੰਚਾਇਤ ਇਹ ਕੰਮ ਕਰਵਾ ਸਕੇ। ਅਤੇ ਬਾਬਾ ਜੀ ਤੁਹਾਡੇ ਪਿੰਡ ਦੇ ਕੋਈ ਧਰਮਸ਼ਾਲਾ ਕੋਈ? ਸਾਡੇ ਪਿੰਡ ਦੇ ਵਿੱਚ ਗੁਰਦੁਆਰੇ ਸਾਹਿਬ ਵੀ ਨੇ ਜੀ, ਧਰਮਸ਼ਾਲਾ ਕੋਈ ਨਹੀਂ। 3 ਗੁਰਦੁਆਰੇ ਸਾਹਿਬ ਨੇ, ਇੱਕ ਮਜ਼ਹਬੀ ਸਿੰਘਾਂ ਦਾ, ਇੱਕ ਪਿੰਡ ਦੇ ਵਿੱਚ ਜ਼ਿਮੀਂਦਾਰਾਂ ਦਾ ਹੈ ਅਤੇ ਇੱਕ ਉਹ ਜਿਹੜਾ ਗੁਰਦੁਆਰਾ ਸੰਤਸਰ ਸਾਹਿਬ ਹੈ। ਦੋਸਤੋ, ਜੇਕਰ ਸਰਕਾਰੀ ਸਕੂਲ ਦੀ ਗੱਲ ਕਰੀਏ ਤਾਂ ਸਕੂਲ ਦੀ ਹਾਲਤ ਵੀ ਬਹੁਤ ਮਾੜੀ ਹੈ ਅਤੇ ਇੱਥੇ ਅਧਿਆਪਕਾਂ ਦੀ ਵੀ ਕਮੀ ਹੈ। इस मौके हाजिर सन सरपंच रणजीत सिंह, मैंबर मलूक सिंह, मैंबर संगत सिंह, मैंबर रणजीत सिंह, मैंबर कुलविंदर कौर, मैंबर हरजीत।